हेलो स्टूडेंट, अज असी गल करांगे बेसिक मैथ ते वैदिक मैथ बारे। फर्स्टली असी गल करते हैं जी बेसिक मैथ बारे। बेसिक मैथ की आ, ये मैथ का बेस। जिस तरह किसी भी वर्क को प्रॉपरली वे देना करने दे लई, उस वर्क को टॉप तक पहुंचाने दे लई, फर्स्टली सानू उहदा जिहड़ा बेस स्ट्रक्चर आ वो स्ट्रोंग करना पवेगा। सेम मैथ दे विच जेकर असी मैथ नू एक चंगे तरीके नाल अंडरस्टैंड करना चाहुंदे हां, जां फिर असी हायर मैथ जां एडवांस लेवल मैथ करना चाहुंदे हां, तां फर्स्टली सानू बेसिक मैथ स्ट्रोंग करना पवेगा। बेसिक मैथ एक ट्री दी रूट दी तरह, जिन्नी वधिया रूट उन्ने वधिया प्रूफ। जे किसे ट्री दी रूट वीक आ पर असी उस रूट ते वर्क ना करके उहदे अपर पार्ट ते वर्क करदे रहीए, तां शायद असी वधिया फ्रूट की होप नहीं कर सकते। सेम जिन्ना स्टूडेंट्स नूं मैथ एक डिफिकल्ट सब्जेक्ट लगता, ज मैथ दे विच उन्हां दा इंट्रस्ट क्रिएट नहीं हो रहा, ज उन्हां दे माइंड दे विच मैथ नूं लैके एक फीयर आ, तां उहदा रीजन यही आ कि कितें ना कितें जिहड़ा उन्हां दा बेसिक मैथ हैगा वह वीक आ। बेसिक मैथ दे विच की आ जांदा, बेसिक मैथ दे विच स्टूडेंट छोटी छोटी मिसटेक करते हैं, भावें दो नंबर नूं ऐड करना होवे, सबट्रैक्ट करना होवे, मल्टीप्लाई करनी होवे, जां फिर दो नंबर नूं डिवाइड करना होवे। लाइक माइनस थ्री प्लस माइनस फोर माइनस माइनस फाइव, इहदा की आंसर आएगा? जां फिर आपां कहीए जीरो बाय फाइव किन्ना हुंदा, जां फाइव बाय जीरो किन्ना आंसर आएगा, जां फिर आपां कहीए जीरो बाय जीरो किन्ना आंसर आएगा, जां दो नंबर नूं डिवाइड करना होवे। लाइक थ्री फाइव नूं असीं फाइव नाल डिवाइड करना, तां बहुते स्टूडेंट इहदा आंसर राइट करदे ने 77, विच इज टोटली रोंग। जां फिर आपां कहीए 12001 2 नूं असीं 12 दे नाल डिवाइड करना, तां कुछ स्टूडेंट इहदा आंसर राइट करनगे 101, कुछ स्टूडेंट इहदा आंसर राइट करनगे 1001, बट ये दोनों ही आंसर की ने रोंग ने जी। होर बेसिक मैथ दे विच की आ जांदा जी, असीं किसी भी फ्रैक्शन नंबर नूं किस तरह ऐड कर सकते हैं, किसी भी फ्रैक्शन नंबर नूं असीं किस तरह सबट्रैक्ट कर सकते हैं, फ्रैक्शन नंबर की असीं मल्टीप्लाई किस तरह कर सकते हैं, फ्रैक्शन नंबर नूं असीं डिवाइड किस तरह कर सकते हैं, जां फिर असीं वेरिएबल नंबर नूं किस तरह ऐड कर सकते हैं, वेरिएबल नंबर की असीं मल्टीप्लाई किस तरह कर सकते हैं, दो वेरिएबल नंबर असीं किस तरह ऐड कर सकते हैं, किस तरह डिवाइड कर सकते हैं, जां असीं किसी नंबर का स्क्वेयर रूट किस तरह फाइंड आउट कर सकते हैं। लाइक असीं 32 का स्क्वेयर रूट पता करना, जां फिर आपां कहीए असीं स्क्वेयर रूट नंबर नूं जां फिर इररेशनल नंबर नूं किस तरह ऐड कर सकते हैं, किस तरह इन्हां नूं असीं सबट्रैक्ट कर सकते हैं, किस तरह इन्हां नंबर की असीं मल्टीप्लाई कर सकते हैं, यह सारा कुछ करांगे जी असीं बेसिक मैथ दे विच। बेसिक मैथ दे विच होर भी बहुत कुछ आ जाता, लाइक 2D 3D शेप बारे बेसिक नॉलेज, ज्योमेट्री बारे बेसिक नॉलेज का होना, यह सारा कुछ आ जाता जी साढ़े को बेसिक मैथ दे विच। मैं एक गल कहनी चाहूँगा, जिहड़े स्टूडेंट का बेसिक मैथ स्ट्रोंग आ, भावें वह किसी भी क्लास का स्टूडेंट आ, तुसीं ये मन के चलो उस स्टूडेंट का 20 to 30% जिहड़ा सिलेबस जो कवर आ। नैक्सट असीं गल करांगे वैदिक मैथ बारे। वैदिक मैथ जिन्हों असी रियल मैथ या फिर मैजिक मैथ भी कह सकते हैं, जिहड़ा कि साडी इंडिया दी देन, पर स्कूलों ने सिलेबस में इसनों अखोले कर दिता गया। तो इस वैदिक मैथ दे विच असी की करांगे, वैदिक मैथ दे विच असी किसी भी तरह की कैलकुलेशन नूं विद इन सैकंड या फिर माइंड दे विच किस तरह कर सकते हैं, वह सारा कुछ असी करना लर्न करांगे। वो भावें किसी दो नंबर नूं ऐड करना होवे, सबट्रैक्ट करना होवे, मल्टीप्लाई करनी होवे, चाहे दो नंबर नूं डिवाइड करना होवे। मैं तुहानूं छोटी जिही एग्जाम्पल दे राहीं समझाउंदा, लाइक असीं मल्टीप्लाई करनी है जी 107 नूं 108 नाल। एक तो इहदा ट्रडिशनल मैथड है जी, इहनूं असीं 3 स्टैप दे विच मल्टीप्लाई करते हैं, बट असीं वैदिक मैथ की हैल्प दे नाल इहनूं विद इन सैकंड या फिर माइंड दे विच किस तरह कर सकते हैं वो देखदे हां जी। आपां
ਜਿਸਦੀ ਕਿਸ ਤਰ੍ਹਾਂ ਮਲਟੀਪਲਾਈ ਕਰਾਂਗੇ। ਫਸਟਲੀ ਅਸੀਂ ਦੇਖਦੇ ਹਾਂ ਜੀ ਨੰਬਰ 100 ਤੋਂ ਕਿੰਨਾ ਗ੍ਰੇਟਰ ਆ, ਫਸਟਲੀ ਅਸੀਂ ਕੀ ਦੇਖਾਂਗੇ ਇਹ ਨੰਬਰ 100 ਤੋਂ ਕਿੰਨਾ ਜ਼ਿਆਦਾ, ਤਾਂ 10700 ਤੋਂ ਕਿੰਨਾ ਜ਼ਿਆਦਾ 7, 108 ਨੰਬਰ 100 ਤੋਂ ਕਿੰਨਾ ਜ਼ਿਆਦਾ 8। ਮੈਂ ਦੁਬਾਰਾ ਫਿਰ ਰਿਪੀਟ ਕਰ ਰਿਹਾ, ਫਸਟਲੀ ਅਸੀਂ ਦੇਖਾਂਗੇ ਨੰਬਰ 100 ਤੋਂ ਕਿੰਨਾ ਗ੍ਰੇਟਰ ਆ, ਤਾਂ 107 ਕਿੰਨਾ ਗ੍ਰੇਟਰ ਆ 7, 108 ਕਿੰਨਾ ਗ੍ਰੇਟਰ ਆ 8। ਨੈਕਸਟ ਕੀ ਕਰਨਾ ਸੀ, ਇਹਨਾਂ ਦੋਨਾਂ ਨੰਬਰ ਦੀ ਮਲਟੀਪਲਾਈ ਕਰਨੀ ਹੈ, 8 ਦੀ 7 ਨਾਲ ਮਲਟੀਪਲਾਈ ਕਰਾਂਗੇ 56। ਨੈਕਸਟ ਅਸੀਂ ਕੀ ਕਰਨਾ, ਚਾਹੇ 107 ਚ 8 ਐਡ ਕਰ ਦਿਓ ਚਾਹੇ 108 ਦੇ ਵਿੱਚ 7 ਐਡ ਕਰ ਦਿਓ, ਤਾਂ ਸਾਡਾ ਆਂਸਰ ਆਇਆ 150। ਦਿਸ ਇਜ਼ ਅਵਰ ਆਂਸਰ। ਨੈਕਸਟ ਤੁਸੀਂ ਖੁਦ ਟਰਾਈ ਕਰ ਸਕਦੇ ਹੋ, ਲਾਈਕ ਅਸੀਂ ਮਲਟੀਪਲਾਈ ਕਰਨੀ ਹੈ ਜੀ 103 ਦੀ 109, ਤਾਂ ਕਿਸ ਤਰ੍ਹਾਂ ਕਰਾਂਗੇ ਜੀ ਅਸੀਂ ਮਲਟੀਪਲਾਈ। ਫਸਟਲੀ ਅਸੀਂ ਦੇਖਾਂਗੇ 100 ਤੋਂ ਨੰਬਰ ਕਿੰਨਾ ਗ੍ਰੇਟਰ ਆ, ਕਿੰਨਾ ਜ਼ਿਆਦਾ ਗਾ 3, 109 ਕਿੰਨਾ ਜ਼ਿਆਦਾ ਗਾ 9। ਨੈਕਸਟ ਅਸੀਂ ਕੀ ਕਰਨਾ, ਇਹਨਾਂ ਦੋਨਾਂ ਨੰਬਰ ਦੀ ਮਲਟੀਪਲਾਈ ਕਰਾਂਗੇ, 93 ਨਾਲ ਮਲਟੀਪਲਾਈ 27। ਨੈਕਸਟ ਅਸੀਂ ਕੀ ਕਰਨਾ, 103 ਦੇ ਵਿੱਚ 9 ਐਡ ਕਰ ਦਿਓ ਚਾਹੇ 109 ਦੇ ਵਿੱਚ 3 ਐਡ ਕਰ ਦਿਓ, ਤਾਂ ਆਪਣਾ ਆ ਗਿਆ ਜੀ 112। ਦਿਸ ਇਜ਼ ਅਵਰ ਆਂਸਰ। ਇਹ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਐਗਜ਼ਾਮਪਲ ਦਿੱਤੀ ਆ, ਵੈਦਿਕ ਮੈਥ ਦੇ ਵਿੱਚ ਅਸੀਂ ਕਿਸੇ ਵੀ ਨੰਬਰ ਦੀ ਮਲਟੀਪਲਾਈ, ਭਾਵੇਂ ਉਹ 2 ਡਿਜਿਟ ਨੰਬਰ ਦੀ ਮਲਟੀਪਲਾਈ 2 ਡਿਜਿਟ ਨੰਬਰ ਨਾਲ ਕਰਨੀ ਹੈ, ਚਾਹੇ 3 ਡਿਜਿਟ ਨੰਬਰ ਦੀ ਮਲਟੀਪਲਾਈ 3 ਡਿਜਿਟ ਨੰਬਰ ਨਾਲ ਕਰਨੀ ਹੈ, ਚਾਹੇ 4 ਡਿਜਿਟ ਨੰਬਰ ਦੀ ਮਲਟੀਪਲਾਈ 4 ਡਿਜਿਟ ਨਾਲ ਕਰਨੀ ਹੈ, ਤਾਂ ਸਾਰੀ ਮਲਟੀਪਲਾਈ ਜੀ ਅਸੀਂ 1 ਸਟੈਪ ਦੇ ਵਿੱਚ ਕਰਨੀ, ਵਿਦ ਇਨ ਸੈਕਿੰਡ ਦੇ ਵਿੱਚ ਕਰਨੀ, ਲਰਨ ਕਰਾਂਗੇ। ਹੋਰ ਅਸੀਂ ਵੈਦਿਕ ਮੈਥ ਦੇ ਵਿੱਚ ਕੀ ਕਰ ਸਕਦੇ ਹਾਂ, ਕਿਸੇ ਵੀ ਨੰਬਰ ਦਾ ਸਕੇਅਰ ਕਰਨਾ ਹੋਵੇ, ਸਕੇਅਰ ਰੂਟ ਕਰਨਾ ਹੋਵੇ, ਕਿਊਬ ਕਰਨਾ ਹੋਵੇ, ਕਿਊਬ ਰੂਟ ਕਰਨਾ ਹੋਵੇ, ਵਿਦ ਇਨ ਸੈਕਿੰਡ ਕਰ ਸਕਦੇ ਹਾਂ। ਲਾਈਕ ਇੱਥੇ ਮੈਂ ਕੁਛ ਨੰਬਰ ਰਾਈਟ ਕਰਦੇ ਹਾਂ, ਲਾਈਕ ਅਸੀਂ 98 ਦਾ ਸਕੇਅਰ ਕਰਨਾ, 96 ਦਾ ਸਕੇਅਰ ਕਰਨਾ, 54 ਦਾ ਸਕੇਅਰ ਕਰਨਾ। ਇਹਨਾਂ ਨੰਬਰ ਦਾ ਸਕੇਅਰ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ, ਦੇਖੋ ਜੀ 98 ਦਾ ਸਕੇਅਰ ਆਏਗਾ ਸਾਡੇ ਕੋਲ 9604, 96 ਦਾ ਆਏਗਾ 9216, 54 ਦਾ ਆਏਗਾ ਸਾਡੇ ਕੋਲ 2916। ਇਹ ਜਿੰਨੇ ਵੀ ਨੰਬਰ ਦੇ ਸਕੇਅਰ ਲਿਖੇ ਨੇ ਇਹ ਨੰਬਰ ਦੇ ਸਕੇਅਰ ਮੇਰੇ ਯਾਦ ਨਹੀਂ ਹੈਗੇ। ਜੇ ਮੈਂ ਤੁਹਾਨੂੰ ਉੱਪਰ ਦੀ ਮਲਟੀਪਲਾਈ ਦੀ ਤਰ੍ਹਾਂ, ਜਿਸ ਤਰ੍ਹਾਂ ਆਪਾਂ ਉੱਪਰ ਮਲਟੀਪਲਾਈ ਕੀਤੀ ਆ, ਜੇ ਉਸ ਮਲਟੀਪਲਾਈ ਦੀ ਤਰ੍ਹਾਂ ਮੈਂ ਤੁਹਾਨੂੰ ਇਹਦਾ ਰੂਲ ਦੱਸਾਂ, ਤਾਂ ਤੁਸੀਂ ਵੀ ਕਿਸੇ ਵੀ ਨੰਬਰ ਦਾ ਸਕੇਅਰ 3 to 4 ਸੈਕਿੰਡ ਦੇ ਵਿੱਚ ਕਰ ਸਕਦੇ ਹੋ। ਕਾਹਦੇ ਨਾਲ ਕਰ ਸਕਦੇ ਹਾਂ ਅਸੀਂ, ਵਿਦ ਦਾ ਹੈਲਪ ਆਫ ਵੈਦਿਕ ਮੈਥ। ਇਸੇ ਤਰ੍ਹਾਂ ਅਸੀਂ ਕਿਸੇ ਵੀ ਨੰਬਰ ਦਾ ਸਕੇਅਰ ਰੂਟ ਕਰਨਾ ਹੋਵੇ, ਲਾਈਕ ਮੈਂ ਕੁਛ ਨੰਬਰ ਰਾਈਟ ਕਰ ਰਿਹਾ ਗਾ, ਲਾਈਕ ਅਸੀਂ 2809 ਇਹਦਾ ਸਕੇਅਰ ਰੂਟ ਕਰਨਾ, 8836 ਇਹਦਾ ਸਕੇਅਰ ਰੂਟ ਕਰਨਾ। ਇੱਕ ਤੇ ਤਾਂ ਲੌਂਗ ਮੈਥਡ ਹੈ ਜੀ ਸਕੇਅਰ ਰੂਟ ਫਾਇੰਡ ਕਰਨ ਦਾ, ਬਟ ਅਸੀਂ 3 to 4 ਸੈਕਿੰਡ ਕਿਸੇ ਵੀ ਨੰਬਰ ਦਾ ਸਕੇਅਰ ਰੂਟ ਕਿਸ ਤਰ੍ਹਾਂ ਕਰ ਸਕਦੇ ਹਾਂ ਉਹ ਅਸੀਂ ਵੈਦਿਕ ਮੈਥ ਦੇ ਵਿੱਚ ਕਰਾਂਗੇ। ਜੇ ਮੈਂ ਕਹਾਂ ਇਹਦਾ ਸਕੇਅਰ ਰੂਟ ਸਾਡੇ ਕੋਲ ਕਿੰਨਾ ਆਏਗਾ 3 5 53, ਇਹਦਾ ਸਾਡੇ ਕੋਲ ਕਿੰਨਾ ਆਏਗਾ ਜੀ 94। ਅਸੀਂ ਕਿਸੇ ਵੀ ਨੰਬਰ ਦਾ ਸਕੇਅਰ, ਕਿਸੇ ਵੀ ਨੰਬਰ ਦਾ ਸਕੇਅਰ ਰੂਟ, ਕਿਸੇ ਨੰਬਰ ਦਾ ਕਿਊਬ, ਕਿਸੇ ਵੀ ਨੰਬਰ ਦਾ ਕਿਊਬ ਰੂਟ ਵਿਦ ਇਨ 3 to 4 ਸੈਕਿੰਡ ਕਰ ਸਕਦੇ ਹਾਂ। ਹੋਰ ਅਸੀਂ ਵੈਦਿਕ ਮੈਥ ਦੇ ਵਿੱਚ ਕੀ ਲਰਨ ਕਰਾਂਗੇ, ਸਾਡੀ ਡੇਲੀ ਲਾਈਫ ਰੂਟੀਨ ਦੇ ਵਿੱਚ ਸਾਨੂੰ ਜਿਹਨਾਂ ਦੀ ਕਿਤੇ ਜ਼ਰੂਰਤ ਪੈਂਦੀ ਆ, ਲਾਈਕ ਅਸੀਂ ਕਿਸੇ ਵੀ ਅਮਾਊਂਟ ਦਾ ਇੰਟਰਸਟ ਕਿਸ ਤਰ੍ਹਾਂ ਫਾਇੰਡ ਕਰ ਸਕਦੇ ਹਾਂ, ਕਿਸੇ ਵੀ ਅਮਾਊਂਟ ਦਾ ਅਸੀਂ ਇੰਟਰਸਟ ਕਿਸ ਤਰ੍ਹਾਂ ਫਾਇੰਡ ਕਰ ਸਕਦੇ ਹਾਂ, ਕਿਸੇ ਵੀ ਨੰਬਰ ਦੀ ਅਸੀਂ ਪਰਸੈਂਟੇਜ ਕਿਸ ਤਰ੍ਹਾਂ ਪਤਾ ਕਰ ਸਕਦੇ ਹਾਂ, ਕਿਸੇ ਵੀ ਨੰਬਰ ਦਾ ਅਸੀਂ ਡਿਸਕਾਊਂਟ ਕਿਸ ਤਰ੍ਹਾਂ ਫਾਇੰਡ ਕਰ ਸਕਦੇ ਹਾਂ। ਲਾਈਕ ਇੱਕ ਸਟੂਡੈਂਟ ਸ਼ੋਪ ਤੇ ਚਲਾ ਗਿਆ, ਉਸਨੂੰ ਕਿਸੇ ਬੁੱਕ ਦਾ ਪ੍ਰਾਈਸ 480 ਰੁਪਏ ਦੱਸਿਆ ਗਿਆ, ਠੀਕ ਹੈ ਜੀ, ਉਸ ਬੁੱਕ ਤੇ ਜਿਹੜਾ ਸਾਨੂੰ ਡਿਸਕਾਊਂਟ ਸੀ ਉਹ 5%, ਤਾਂ ਉਹ ਸਟੂਡੈਂਟ ਵਿਦਾਊਟ ਕਾਪੀ ਪੈਨ ਆਪਦੇ ਮਾਇੰਡ ਵਿੱਚ ਕਿਸ ਤਰ੍ਹਾਂ ਸੋਚ ਸਕਦਾ ਕਿ 480 ਦਾ 5% ਕਿੰਨਾ, ਉਹ ਸਾਰਾ ਕੁਛ ਅਸੀਂ ਵੈਦਿਕ ਮੈਥ ਦੇ ਵਿੱਚ ਕਰਾਂਗੇ। ਤਾਂ 480 ਦਾ 5% ਕਿੰਨਾ ਹੁੰਦਾ ਜੀ 24। ਇਸ ਦੇ ਨਾਲ ਹੀ ਅਸੀਂ ਵੈਦਿਕ ਮੈਥ ਵਿੱਚ ਹੋਰ ਕੀ ਕਰਾਂਗੇ, ਉਹ ਸਟੂਡੈਂਟ ਦੇ ਪੇਰੈਂਟਸ ਐਗਰੀਕਲਚਰ ਨਾਲ ਰਿਲੇਟਡ ਨੇ, ਤਾਂ ਅਸੀਂ ਕਿਸੇ ਵੀ ਲੈਂਡ ਨੂੰ ਕਿਸ ਤਰ੍ਹਾਂ ਮੇਜ਼ਰ ਕਰ ਸਕਦੇ ਹਾਂ ਉਹ ਵੀ ਅਸੀਂ ਸਾਰਾ ਕੁਛ ਬੇਸਿਕ ਮੈਥ
ਤੇ ਬੈਟਕ ਮੈਥਡ ਚ ਕਰਾਂਗੇ। ਉਹ ਭਾਵੇਂ ਕਿਸੇ ਵੀ ਸ਼ੇਪ ਦੀ ਲੈਂਡ ਹੋਵੇ, ਚਾਹੇ ਟ੍ਰਾਇੰਗਲ ਦੀ, ਰੈਕਟੈਂਗਲ ਦੀ, ਜਾਂ ਫਿਰ ਇਰੈਗੂਲਰ ਸ਼ੇਪ ਹੋਵੇ, ਜਾਂ ਫਿਰ ਅਸੀਂ ਇਰੈਗੂਲਰ ਸ਼ੇਪ ਦਾ ਵੀ ਕਰ ਸਕਦੇ। ਇਰੈਗੂਲਰ ਮੀਨਸ ਇਰੈਗੂਲਰ ਸ਼ੇਪ ਮੀਨਸ ਲਾਈਕ ਆਪਣੇ ਕੋਲ ਕੁਛ ਇਸ ਤਰ੍ਹਾਂ ਦੀ ਸ਼ੇਪ ਆ, ਅਸੀਂ ਇਸ ਤਰ੍ਹਾਂ ਦੀ ਲੈਂਡ ਦਾ ਏਰੀਆ ਮੇਜ਼ਰ ਕਰਨਾ, ਜਾਂ ਆਪਾਂ ਵੀ ਲੈਂਡ ਨੂੰ ਮੇਜ਼ਰ ਕਰਨਾ। ਲਾਈਕ ਇਹ ਹੈਗੀ ਆ ਜੀ ਸਾਡੇ ਕੋਲ 50 ਫੁੱਟ, ਇਹ ਹੈਗੀ ਆ ਸਾਡੇ ਕੋਲ 60 ਫਿੱਟ, ਇਹ ਹੈਗੀ ਆ ਸਾਡੇ ਕੋਲ 30 ਫਿੱਟ, ਇਹ ਹੈਗੀ ਆ ਸਾਡੇ ਕੋਲ ਲਾਈਕ 15 ਫਿੱਟ। ਤਾਂ ਇਸ ਤਰ੍ਹਾਂ ਦੀ ਅਸੀਂ ਲੈਂਡ ਨੂੰ ਕਿਸ ਤਰ੍ਹਾਂ ਮੇਜ਼ਰ ਕਰ ਸਕਦੇ ਹਾਂ ਜੀ, ਉਹ ਵੀ ਸਾਰਾ ਕੁਛ ਅਸੀਂ ਵੈਦਿਕ ਮੈਥ ਦੇ ਵਿੱਚ ਕਰਾਂਗੇ। ਤਾਂ ਇਸ ਬੇਸਿਕ ਮੈਥ ਤੇ ਵੈਦਿਕ ਮੈਥ ਦੀਆਂ ਜਿਹੜੀਆਂ ਕਲਾਸਿਸ ਨੇਗੀਆਂ, ਉਹ ਅਸੀਂ ਪੜਾਉਣ ਦੇ ਵਿੱਚ ਸਟਾਰਟ ਕਰਨ ਜਾ ਰਹੇ ਹਾਂ। ਜਿਹੜੇ ਵੀ ਸਟੂਡੈਂਟ ਇੰਟਰਸਟਡ ਨੇ ਉਹ ਸਾਡੇ ਨਾਲ ਇਹਨਾਂ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਪ੍ਰੋਪਰਲੀ ਤੁਹਾਨੂੰ ਜਿਹੜੀਆਂ ਵਰਕਸ਼ੀਟ ਨੇ ਉਹ ਪ੍ਰੋਵਾਈਡ ਕਰਵਾਈਆਂ ਜਾਣਗੀਆਂ 100 ਦੇ ਨੀਅਰ ਅਬਾਊਟ, ਜਾਂ ਆਪਾਂ ਕਹੀਏ 100 ਪਲੱਸ ਤੁਹਾਨੂੰ ਬੇਸਿਕ ਮੈਥ ਤੇ ਵੈਦਿਕ ਮੈਥ ਦੀਆਂ ਵਰਕਸ਼ੀਟਾਂ ਪ੍ਰੋਵਾਈਡ ਕਰਵਾਵਾਂਗੇ। ਸਾਡਾ ਇੱਥੇ ਇੱਕ ਹੀ ਮੋਟਿਵ ਆ ਜੀ, ਬੱਚਿਆਂ ਦਾ ਬੇਸਿਕ ਮੈਥ ਵੱਧ ਤੋਂ ਵੱਧ ਸਟਰੋਂਗ ਕਰਨਾ ਤੇ ਬੱਚਿਆਂ ਨੂੰ ਵੈਦਿਕ ਮੈਥ ਬਾਰੇ ਜਾਣੂ ਕਰਵਾਉਣਾ।